बेलियो तुसी देख रहे हो गिमी टीवी यूके ते मैं तुहाडा प्रोणचारक मियां आसिफ अली। बाबा गुरु नानक देव जी के 551वें प्रकाश पुरब के उत्ते मैं मौजूद हाँ। इत्थे इंडिया तो भी बहुत सारे सिख यात्री आए हुए हैं, गल करते हैं असी जी। की नाँ जी तुहाडा, कित्थों आए हो? भजन सिंह जी, मैं सभरावां तो वड्डे तो। अच्छा जी, आया नु जी, बड़ी खुशी हुई तुहानू देख के। हाँ जी, कैसा लगे? अच्छा, बहुत वधिया जी, बहुत है। सरकार ने जिहड़े यात्री आए आ उन्हां दी देखभाल पूरा सत्कार करते आ सानू, जिवें पता ही नहीं लगता भी उधरला पंजाब के इधरला पंजाब। गलत माहौल चल रहा, वो डरदे साडा तां अहीं आउंदे, सानूं तां पता वध तों वध सत्कार हुंदा। तुहाडा की नाम जी? बलविंदर सिंह। तुसीं कित्थों आए हो? असीं पट्टी तहसील जिला तरन तारण तों आए, पिंड बोपारा साडा। अच्छा, तरन तारण तो आए हो? तरन तारण तरन तारण जिला वा। अच्छा, जिला बन गया हुण? पहलों दे अमृतसर ही। अच्छा, तहसील पट्टी पिंड बोपारा साडा। अच्छा, पहली बार आए हो? पहले भी करी? नहीं, अहीं मैं नवीं आ रहा हां। नवीं बार आए हो, वाह जी वाह, फिर ते तुहाडा बड़ा इत्थे। हर वारी आउंदे हो तुसीं ते पहली वारी तो चंगा माहौल मिलदा कि जरा घट मिलदा? नहीं, चंगा करके इन्नी वेर आईदा वा, जे कोई माड़ा नहीं मिले ते फिर आउंदा ना दुबारा। कोई चंगा मान सत्कार करदे लोक, महाराज के घर मत्था टेकी दा वा, 10 मिनट की हाजरी भरी दी आ। सानू परमेश्वर ही जो पहला महीना देंदा उदम देंदा वा कि जाके पासपोर्ट जमा कराओ, तो अं पासपोर्ट जमा करा दें, हर बारी वीजा साडा लग जाता वा। आंदे तुसीं कल्ले ही हो कि घर वाली भी नाल आउंदी? नहीं जी, घर वाली तो हैगी नहीं जी, ये मेरा चाचा है नाल। अच्छा, दोवें वेले आ। की होया? जनानियां दोंदियां ने जीआं। ब्याह नहीं कराए तुसीं? नहीं नहीं, पूरियां होईआं सी। अच्छा, पूरियां गईआं सी। अच्छा जी, पहलो तुसी शुरू तो ही उथे दे हो तरन तारण दे के? नहीं, उथों दे पक्के वादे आना चेर ही तुरे आवांगे। एक पासपोर्ट पहला खत्म हो गया वा, एरकी नवा बना के फिर मैं आवां। चलो मन दे विच खुशी आ, साल पिछो जाईदा रौनक मेला वे हिजदा इलाका, सारे दे बंदे आउंदे आ, वो मिल पैंदे आ, सज्जन मित्र मिल पैंदे आ, कोई प्यार सत्कार बड़ा मिलदा जी, बहुत ज्यादा सत्कार। नाले पिंडां दे विच कोई आण वाले हुंदे, अहीं दो बंदे ही आ जिहड़े इन्नी वेर आ गए आ, सारे नहीं पिंडां च आउण वाले हुंदे, जिन्हां नूं महाराज देवे ते उही आउंदे आ। इह गल ते सही आ तुहाडी, बिलकुल। नहीं ते कई पैसिआं तों खो नहीं आउंदे, कई उतरां नहीं आउंदे, कोई करोना करके बहुत घट आए ने। करोना साडी तिन तिन वारां टैस्ट होई आ, ਉਧਰ ਵੀ ਟੈਸਟ ਹੋਏ ਫਿਰ ਚੜੇ ਅਸੀਂ ਤੇ ਉਧਰ 14 ਦਿਨ ਪਾਸੇ ਰੱਖਿਆ ਤੇ ਉਹ ਡਰਦੇ ਨਹੀਂ ਲੋਕੀ, ਇਸ ਕਰਕੇ ਆਏ ਜੀ। ਹਾਂਜੀ ਹਾਂਜੀ, ਤਾਂ ਵੀ ਆਏ ਹੋਏ ਇੱਥੇ 600-700 ਯਾਤਰੀ ਤੇ ਆਇਆ ਵਾ ਇੰਡੀਆ ਤੋਂ? 602 ਜੀ ਆਏ, 602 ਆਏ, 602 ਆਏ। ਅੱਛਾ ਅੱਛਾ, ਇਹ ਦੱਸੋ ਜੀ ਤੁਸੀਂ ਪਾਕਿਸਤਾਨੀਆਂ ਨੂੰ ਕੀ ਸੁਨੇਹਾ ਦੇ ਕੇ ਜਾਓਗੇ? ਸੁਨੇਹਾ ਦੇ ਅਸੀਂ ਜਿਹੜੇ ਮਿਲਦੇ ਆ ਰਹੀਆਂ ਨੇ ਵੀ ਮਿਲਣ ਵਰਤ ਰੱਖੋ ਸਾਡੇ ਨਾਲ, ਪਿਆਰ ਰੱਖੋ, ਜਿਹੜੇ ਕੋਈ ਜਾਂਦੇ ਰਹੋ, ਜਿਹੜੀਆਂ ਮਾੜੀਆਂ ਮੋਟੀਆਂ ਵਿੱਚ ਉਹ ਵੀ ਬਟਾਓ, ਜਿਸ ਤਰ੍ਹਾਂ ਪਹਿਲਾਂ ਸੀ ਉਤਰਾ ਹੀ ਹੋਣਾ ਚਾਹੀਦਾ, ਦੋਵੇਂ ਪੰਜਾਬ ਦਾ ਇੱਕ ਭਰਾ ਹੀ ਆ, ਦੋ ਵੱਖਰੇ ਵੱਖਰੇ ਹੋਣਾ ਚਾਹੀਦਾ, ਜਿਹੜਾ ਕੰਮ ਨਹੀਂ ਹੋਣਾ ਚਾਹੀਦਾ, ਆ ਜੋ ਦਿੱਲੀ ਮੋਦੀ ਕਰਨ ਦਾ ਇਹ ਕੰਮ ਨਹੀਂ ਹੋਣਾ ਚਾਹੀਦਾ। ਬਹੁਤ ਲੋਕਾਂ ਨੂੰ ਤੰਗੀ ਆਈ, ਨੋਟਬੰਦੀ 'ਚ ਤੰਗੀ ਆਈ, ਪਲਾਟ ਵੇਚਣ 'ਚ ਤੰਗੀ ਆ ਗਈ, ਹੁਣ ਵੀ ਤੰਗੀ ਆ ਗਈ, ਲੋਕ ਭੱਸ ਖਰਾਬਾ ਹੋਣ ਡਿੱਠੇ ਆ, ਨਵੀਆਂ ਨਵੀਆਂ ਪੀੜ੍ਹੀਆਂ ਦੇ ਮੁੰਡੇ ਜਾ ਕੇ ਨੌਜਵਾਨ ਉੱਥੇ ਬੈਠੇ ਆ, ਬਹੁਤ ਤੰਗੀ ਲੋਕਾਂ ਨੂੰ ਆਈ ਆ। ਬਹਿਰਾਲ ਜੀ, ਬੜੀ ਖੁਸ਼ੀ ਹੋਈ ਤੁਹਾਨੂੰ ਇੱਥੇ ਦੇਖ ਕੇ, ਤੁਹਾਡੀਆਂ ਗੱਲਾਂ ਸੁਣ ਕੇ, ਅਤੇ ਤੁਹਾਡੇ ਦਿਲਾਂ 'ਚ ਜਿਹੜਾ ਪਿਆਰ ਆ ਸਾਡੇ ਲਈ, ਅਤੇ ਸਾਡੇ ਦਿਲਾਂ 'ਚ ਪਿਆਰ ਹੈਗਾ ਹੀ ਹੈਗਾ, ਉਹ ਤਾਂ ਸਾਰਿਆਂ ਨੂੰ ਪਤਾ ਸੀ, ਤੇ ਕਹਿੰਦੇ ਜਮ ਜਮ ਆਓ, ਰੋਜ਼ ਆਓ, ਅਤੇ ਸਾਡੇ ਲਈ ਵੀ ਉੱਧਰ ਦੀਆਂ ਰਾਹਾਂ ਐਵੇਂ ਖੁੱਲ ਜਾਣ, ਤਰ੍ਹਾਂ ਕੱਢ ਕੇ ਜਿਵੇਂ ਉੱਧਰ ਹਰਿਆਣੇ ਨਾਲ ਸਾਡਾ ਇਸ ਤਰ੍ਹਾਂ ਹੀ ਹੋਣਾ ਚਾਹੀਦਾ, ਹੋਣਾ ਇੱਦਾਂ ਚਾਹੀਦਾ ਵਾ ਕਿ ਇੱਥੋਂ ਉੱਠੀਏ ਜਾ ਕੇ, ਚਲੋ ਆਪਣੇ ਪਿੰਡ ਅਸੀਂ ਵੀ ਦੇਖ ਆਈਏ, ਤੁਸੀਂ ਵੀ ਦੇਖ ਜਾਓ, ਅਤੇ ਬਹਰਹਾਲ ਜੀ ਆਇਆਂ ਨੂੰ ਜੀ ਆਓ ਜੀ। ਤੁਹਾਡਾ ਪਿੰਡ ਕਿਹੜਾ ਸੀ ਉੱਧਰ? ਸਾਡਾ ਪਿੰਡ ਸੀਗਾ ਜਲੰਧਰ ਜ਼ਿਲ੍ਹੇ ਦੇ ਵਿੱਚ, ਤਹਿਸੀਲ ਫਲੌਰ ਸੀ, ਅਤੇ ਉਦੋਂ ਕੋਟ ਬਾਦਲ ਖਾਨ ਪਿੰਡ ਸੀ, ਹੁਣ ਫਲੌਰ ਦੇ ਥਾਂ 'ਚ ਨੂਰਮਲ ਤਹਿਸੀਲ ਬਣ ਗਈ ਹੈ, ਤਾਂ ਉਹਦੇ ਵਿੱਚ ਆ ਹੁਣ ਕੋਟ ਬਾਦਲ ਖਾਨ। ਅੱਛਾ, ਨੂਰਮਹਿਲ ਮੈਂ ਜਾਂਦਾ ਰਿਹਾ, ਸੰਤ ਬਣਾ ਕੇ ਲਿਆਉਂਦੇ ਰਹੇ ਉੱਥੋਂ। ਅੱਛਾ, ਜਲੰਧਰ ਵੇਖਿਆ, ਨੂਰਮਹਿਲ ਵੇਖਿਆ, ਨਵਾਂ ਸ਼ਹਿਰ ਵੇਖਿਆ, ਕਰਤਾਰਪੁਰ ਮੈਂ ਵੇਖਿਆ, ਅਸੀਂ ਬਹੁਤ ਫਿਰੇ ਦੂਰ ਦੂਰ ਤੱਕ। ਸਾਡਾ ਕੋਟ ਬਾਦਲ ਖਾਨ ਸੀ ਉੱਥੇ, ਹੇਮਕੁੰਡ ਤੱਕ ਗਏ ਹਾਂ,
ਹਜ਼ੂਰ ਸਾਹਿਬ ਤੇ ਨਵਰਾਂ ਗਏ ਹਾਂ, ਪਟਨਾ ਸਾਹਿਬ ਗਏ ਹਾਂ ਤੇ ਯਾਤਰਾ ਅਸੀਂ ਘਰੋਂ ਬਹੁਤ ਸੌਖੇ ਹਾਂ, ਵਿਹਲੇ ਹੈਗੇ ਦੋਵੇਂ ਘਰੋਂ ਸੌਖੇ, ਬੰਦੇ ਰੱਖੇ ਆ, ਸੰਦ ਟਰੈਕਟਰ ਰੱਖੇ ਨੇ ਪੈਲੀਆਂ ਵਾਹੁਣ ਦੇ, ਬੱਚੇ ਕਮਾਈਆਂ ਕਰਦੇ ਆ, ਲਏਗਾ ਤੁਰ ਲੱਗਿਆ ਪੈਸੇ ਵਾਧੂ ਦੇਂਦੇ ਆ, ਕਹਿੰਦੇ ਆਖਦੇ ਬੁੱਢਿਆਂ ਨੂੰ ਪੈਸੇ ਨਹੀਂ ਦਿੰਦੇ, ਸਾਨੂੰ ਬਹੁਤ ਦੇਂਦੇ ਆ, ਆਂਦੇ ਫਿਰ ਤੁਰ ਆਓ ਜਿੰਨਾ ਚਿਰ ਜਾਣਾ ਵਾ, ਜੇ ਉਹਨੂੰ ਆਖਿਆ ਜੇ ਤੂੰ ਜਾਣਾ ਅਸੀਂ ਘਰ ਰਹਿ ਪਾਂਗੇ, ਇਸ ਤਰ੍ਹਾਂ ਕਰਕੇ ਆ। ਬਹੁਤ ਜੀ ਬੜਾ ਚੰਗਾ ਲੱਗਾ ਤੁਹਾਨੂੰ ਨਾਲ ਗੱਲਾਂ ਸੁਣ ਕੇ, ਤੁਹਾਡੇ ਨਾਲ ਬੜੀ ਖੁਸ਼ੀ ਹੋਈ। ਅਤੇ ਇਹ ਦੇਖੋ ਜੀ, ਇਹ ਸਿੱਖ ਸਰਦਾਰ ਜਿਹੜੇ ਆਏ ਹੋਏ ਆ, ਇਹਨਾਂ ਦਾ ਤੁਸੀਂ ਗੱਲ ਸੁਣ ਲਈ ਕਿ ਜੇ ਉਹ ਇਹਨਾਂ ਦਾ ਕਹਿਣ ਇਹੀ ਆ ਕਿ ਪੰਜਾਬਾਂ ਦੇ ਵਿੱਚ ਜਿਹੜਾ ਵਾ ਮੇਲ ਵਰਤਨ ਉੱਦੀ ਹੋਣਾ ਚਾਹੀਦਾ ਜਿੱਦਾਂ ਸੂਬਿਆਂ ਦੇ ਵਿੱਚ ਹੁੰਦਾ ਵਾ, ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਕਦੀ ਤਾਰਾਂ ਲੱਗੀਆਂ ਹੋਈਆਂ ਪਾਬੰਦੀਆਂ ਵਾ ਇਹ ਖਤਮ ਹੋ ਜਾਣੀਆਂ ਚਾਹੀਦੀਆਂ। ਬਹਰਹਾਲ ਜੀ ਤੁਹਾਡੇ ਨਾਲ ਰਾਬਤਾ ਰਹੇਗਾ, ਤੁਹਾਨੂੰ ਦਿਖਾਉਂਦੇ ਰਹਾਂਗੇ ਇੱਥੋਂ ਸਾਰੇ ਜੋ ਜੋ ਇੱਥੇ ਪ੍ਰੋਗਰਾਮ ਹੋ ਰਹੇ ਆ, ਜੋ ਜੋ ਤਕਰੀਬਾਤ ਹੋਈਆਂ, ਪਹਿਲੇ ਵੀ ਦਿਖਾਈਆਂ ਅਤੇ ਅੱਗੇ ਵੀ ਦਿਖਾਉਂਦੇ ਰਹਾਂਗੇ।